ਸੋ ਜਿੰਨੇ ਵੀ ਸਾਡੇ ਸਟੂਡੈਂਟ ਜਿਨ੍ਹਾਂ ਨੇ ਅਪਲਾਈ ਕਰਨਾ ਹੈ ਖਾਸ ਤੌਰ ਤੇ ਕੈਨੇਡਾ, ਸੋ ਕੈਨੇਡਾ ਦੀ ਹੀ ਗੱਲ ਹੋਏਗੀ ਜੀ ਅੱਜ ਇਸ ਮੰਚ ਦੇ ਉੱਤੇ। ਸੋ ਕੈਨੇਡਾ ਤੁਹਾਨੂੰ ਢੇਰ ਸਾਰੀਆਂ ਆਪਸ਼ਨ ਦਿੰਦਾ, ਓਪਰਚੁਨਿਟੀਜ਼ ਦਿੰਦਾ ਤੇ ਅੱਜ ਵੀ ਤੁਹਾਡੇ ਸਾਰਿਆਂ ਕੋਲੇ ਮੌਕਾ ਫਿਲਹਾਲ ਕਿਹੜਾ ਜੀ ਉਹਦੇ ਉੱਤੇ ਜ਼ਰੂਰ ਗੱਲਬਾਤ ਕਰਾਂਗੇ। ਐਂਡ ਵੈਰੀ ਸਪੈਸ਼ਲ ਗੈਸਟ ਸਾਡੇ ਨਾਲ ਜੁੜੇ ਹੋਏ ਨੇ ਅਕੈਰੀਆ ਯੂਨੀਵਰਸਿਟੀ ਤੋਂ ਮੈਨੇਜਰ ਇੰਟਰਨੈਸ਼ਨਲ ਐਨਰਜੀ ਰਿਕਰੂਟਮੈਂਟ ਮਿਸਟਰ ਓਜ਼ਗਨ। ਹੈਲੋ, ਵੈਲਕਮ ਟੂ ਦਿਸ ਸ਼ੋ। Hi, thank you very much. ਸੋ ਸਿਮਰਨ, ਪਹਿਲਾਂ ਮੈਂ ਤੁਹਾਡੇ ਵੱਲ ਆਵਾਂਗੀ ਜੀ। ਸੋ ਸਾਡੇ ਕਿੰਨੇ ਸਟੂਡੈਂਟ ਜਿਹੜੇ ਕੈਨੇਡਾ ਜਿਨ੍ਹਾਂ ਨੇ ਅਪਲਾਈ ਕਰਨਾ ਹੈ, ਸੋ ਡੂ ਯੂ ਥਿੰਕ ਸੋ ਕਿ ਹਾਲੇ ਮੌਕਾ ਹੈਗਾ ਉਹਨਾਂ ਕੋਲੇ ਅਪਲਾਈ ਕਰਨ ਦਾ, ਜਾਂ ਫਿਰ ਹੁਣ 2024 ਹਾਲਾਂਕਿ 2023 ਜਨਵਰੀ ਦਾ ਚੱਲਦਾ ਪਿਆ 24 ਦੀ ਮੇਰੇ ਖਿਆਲ 'ਚ ਇੰਤਜ਼ਾਰ ਕਰਨਾ ਸ਼ੁਰੂ ਕਰ ਦਿੱਤਾ ਉਹਨਾਂ ਨੇ। ਮੈਮ ਅਗਰ ਆਪਾਂ ਕੈਨੇਡਾ ਦੀ ਗੱਲ ਕਰੀਏ ਅੱਜ ਦੀ ਡੇਟ ਦੇ ਵਿੱਚ ਬੱਚੇ ਅਪਲਾਈ ਕਰ ਰਹੇ ਨੇ ਮਈ 23 ਇਨਟੇਕ, ਜੋ ਕਿ ਇਸ ਟਾਈਮ ਦੇ ਉੱਤੇ ਹੌਟ ਸੈਲਿੰਗ ਇਨਟੇਕ ਹੈ ਕੈਨੇਡਾ ਦਾ। ਤੇ ਉਸ ਤੋਂ ਬਾਅਦ ਜਿਹੜਾ ਅਪਕਮਿੰਗ ਇਨਟੇਕ ਹੈ ਦੈਟ ਇਜ਼ ਸਪਟੈਂਬਰ 23 ਇਨਟੇਕ। ਤੇ ਸਪਟੈਂਬਰ 23 ਇਨਟੇਕ ਕੈਨੇਡਾ ਦੇ ਵਿੱਚ ਸਭ ਤੋਂ ਵੱਡਾ ਇਨਟੇਕ ਮੰਨਿਆ ਜਾਂਦਾ ਹੈ, ਜਿਹਦੇ ਵਿੱਚ ਕਿ ਲੱਖਾਂ ਹੀ ਆਪਸ਼ਨਸ ਅਵੇਲੇਬਲ ਨੇ ਸਟੂਡੈਂਟਸ ਦੇ ਲਈ। ਤੇ ਸਟੂਡੈਂਟਸ ਡਿਫਰੈਂਟ ਲੋਕੇਸ਼ਨਸ ਦੀ ਇਨਕੁਆਇਰੀਜ਼ ਲੈ ਕੇ ਵਿਜ਼ਿਟ ਕਰਦੇ ਨੇ ਆਫਿਸ ਦੇ ਵਿੱਚ। ਤੇ ਉਹਨਾਂ ਨੂੰ ਅੱਜ ਦੀ ਡੇਟ ਦੇ ਵਿੱਚ ਅਪਲਾਈ ਅਗਰ ਉਹ ਕਰਦੇ ਨੇ ਤਾਂ ਉਹਨਾਂ ਨੂੰ ਟਾਈਮਲੀ ਆਪਣਾ ਆਫਰ ਲੈਟਰ ਮਿਲਦਾ ਹੈ, ਟਾਈਮਲੀ ਸਟੂਡੈਂਟ LOA ਲੈ ਸਕਦਾ ਹੈ, ਟਾਈਮਲੀ ਆਪਣੀ ਵੀਜ਼ਾ ਫਾਈਲ ਦੀ ਪ੍ਰੋਸੈਸਿੰਗ ਕਰ ਸਕਦਾ ਹੈ ਤਾਂ ਕਿ ਉਹਨੂੰ ਡਿਸੀਜ਼ਨ ਔਨ ਟਾਈਮ ਮਿਲੇ ਤੇ ਸਟੂਡੈਂਟ ਆਪਣਾ ਸਪਟੈਂਬਰ ਇਨਟੇਕ ਜੋ ਹੈ ਉਹ ਇੱਕਦਮ ਆਪਣੀ ਔਨ ਟਾਈਮ ਕਲਾਸਿਸ ਸਟਾਰਟ ਕਰ ਸਕੇ ਜੀ। ਸੋ ਓਜ਼ਗਨ ਇਜ਼ ਸਾਡੇ ਨਾਲ ਹੈਗੇ ਨੇ। ਸੋ ਕਿਉਂਕਿ ਮੈਂ ਪਹਿਲਾਂ ਹੀ ਦੱਸਿਆ ਜੀ ਮੈਨੇਜਰ ਇੰਟਰਨੈਸ਼ਨਲ ਰਿਕਰੂਟਮੈਂਟ ਹੈਗੇ ਨੇ ਅਕੈਰੀਆ ਯੂਨੀਵਰਸਿਟੀ ਤੋਂ। ਸੋ ਓਜ਼ਗਨ, ਫਸਟ ਆਫ ਆਲ, why this university, where it is located, and what types of facilities or programs, what type of services you are providing? Acadia University is located in Wolfville, Nova Scotia. We are 1 hour away from Halifax International Airport. And one of the biggest, what makes Acadia University special is Maritime Province University. And people who lives in Wolfville are very welcome, very open to international students. They are very nice and they are welcoming all the international students who wants to study at Acadia. We have programs from health sciences like kinesiology, nutrition, dietetics, and the psychology programs to business administration, where the student can study accounting, business marketing, or international business management, entrepreneurship, business technology, or computer science program where they learn about software engineering, cyber security, and game development. So Ozgan, like it's a public university, right? So Yes. if I have already very other options in Canada for universities, how do I can compare with the Acadia University? Acadia University was founded in 1838. This is a university with very long history. We have all over the world 28,000 alumni, what makes us very unique. And the final point that I want to mention, in Nova Scotia, so if you are deciding within Canada where you want to study, my recommendation, do not go with MTV where you go Montreal, Toronto, or Vancouver. Instead, choose Nova Scotia where you can apply for provincial nominee program, Okay. which makes your immigration steps to Canada easier and more guaranteed. ਸੋ ਸਿਮਰਨ, ਮੇਰੇ ਖਿਆਲ 'ਚ ਇਹ ਬਹੁਤ ਵਧੀਆ ਇਹਨਾਂ ਨੇ ਗੱਲ ਦੱਸੀ ਹੈ ਕਿ ਹਾਂ, ਕਿਉਂਕਿ ਮੋਸਟ ਆਫ ਦਾ ਸਟੂਡੈਂਟਸ ਕਿ ਜਿੱਥੇ ਹੌਟ ਸੈਲਿੰਗ ਹੋ ਗਏ ਪ੍ਰੋਗਰਾਮਸ ਜਾਂ ਫਿਰ ਇੱਦਾਂ ਦੀਆਂ ਯੂਨੀਵਰਸਿਟੀਜ਼ ਜਾਂ ਕਾਲਜਸ ਜਿੱਥੇ ਸਾਰੇ ਹੀ ਅਪਲਾਈ ਕਰ ਰਹੇ ਨੇ, ਰਾਈਟ। ਐਂਡ ਫਿਰ ਉਹੀ ਪ੍ਰੋਬਲਮ ਹੈ ਕਿ ਹਾਂਜੀ ਸਾਨੂੰ ਵਰਕ ਪਰਮਿਟ ਨਹੀਂ ਮਿਲ ਰਿਹਾ ਜਾਂ ਸਾਨੂੰ PR ਤਾਂ ਚਲੋ ਬਹੁਤ ਦੂਰ ਦੀ ਗੱਲ ਹੈ। ਐਂਡ ਜਿੱਦਾਂ ਹੁਣੇ ਉਸਗਰ ਨੇ ਦੱਸਿਆ ਕਿ ਇੱਥੇ ਤੁਹਾਨੂੰ PNP ਦੀ ਆਪਸ਼ਨਸ ਬਹੁਤ ਵਧੀਆ ਮਿਲਦੀਆਂ ਨੇ। ਜੀ ਮੈਮ ਜੀ। ਅਗਰ ਆਪਾਂ ਮੈਮ ਅਕੈਡੀਆ ਯੂਨੀਵਰਸਿਟੀ ਦੀ ਗੱਲ ਕਰੀਏ ਤਾਂ ਵੈਸਟਰਨ ਓਵਰਸੀਜ਼ ਦੇ ਖੁਦ ਦੇ ਸਟੂਡੈਂਟਸ ਜਿਹੜੇ ਨੇ ਅਕੈਡੀਆ ਯੂਨੀਵਰਸਿਟੀ ਦੇ ਵਿੱਚ ਸਟੱਡੀ ਕਰ ਰਹੇ ਨੇ। ਅੱਜ ਦੀ ਡੇਟ ਦੇ ਵਿੱਚ ਉਹਨਾਂ ਦਾ ਸੈਟਿਸਫੈਕਸ਼ਨ ਲੈਵਲ ਬਹੁਤ ਵਧੀਆ ਆ, ਸਾਨੂੰ ਅੱਛੇ ਰਿਵਿਊਜ਼ ਮਿਲਦੇ ਨੇ, ਸਾਨੂੰ ਅੱਛੇ ਫੀਡਬੈਕ ਮਿਲਦੇ ਨੇ। ਕਿ ਅਕੈਡੀਆ ਯੂਨੀਵਰਸਿਟੀ ਬਾਰੇ ਮੈਂ ਦੱਸਣਾ ਚਾਹੂੰਗੀ ਕਿ ਇਹ ਯੂਨੀਵਰਸਿਟੀ ਪਬਲਿਕ ਯੂਨੀਵਰਸਿਟੀ ਹੈ, ਅੰਡਰ ਗ੍ਰੈਜੂਏਟ ਪ੍ਰੋਗਰਾਮਸ ਦੇ ਸੈਲ ਕਰ ਰਹੀ ਹੈ। ਬੈਚਲਰਸ, ਜਿਸ ਤਰ੍ਹਾਂ ਕਿ ਸਰ ਨੇ ਹੁਣੇ ਦੱਸਿਆ ਕਿ ਬੈਚਲਰਸ ਦੇ ਵਿੱਚ ਕਾਫੀ ਫੈਕਲਟੀਜ਼ ਦੇ ਵਿੱਚ ਸਟੂਡੈਂਟਸ ਨੂੰ ਆਪਸ਼ਨ ਮਿਲੇਗੀ, ਵੈਦਰ ਅ ਸਟੂਡੈਂਟ ਇਜ਼ ਅ +2 ਹਿਊਮੈਨਿਟੀਜ਼, +2 ਮੈਡੀਕਲ, +2 ਨਾਨ ਮੈਡੀਕਲ, ਐਵਰੀ ਸਟੂਡੈਂਟ ਜਿਹੜਾ ਸਟਰੀਮ ਨੂੰ ਇਹ ਲੈ ਕੇ ਆਏਗਾ ਉਹ ਅਪਲਾਈ ਕਰ ਸਕਦਾ ਆ। ਤੇ ਮੈਮ ਦੂਸਰੀ ਮੇਨ ਗੱਲ ਇਹਨਾਂ ਦੀ ਸਾਨੂੰ ਬਹੁਤ ਵਧੀਆ ਲੱਗਦੀ ਹੈ, ਜੋ ਅਸੀਂ ਸੈਲ ਕਰਦੇ ਹੋਏ ਸਟੂਡੈਂਟਸ ਨੂੰ ਦੱਸ ਸਕਦੇ ਹਾਂ ਕਿ ਅਗਰ ਸਟੂਡੈਂਟ ਦੇ ਕੋਲ ਆਇਲਸ ਦੀ ਪ੍ਰੈਪਰੇਸ਼ਨ ਦੇ ਲਈ ਟਾਈਮ ਹੈ ਬਟ ਉਹ ਆਪਣੀ ਸੀਟ ਨਹੀਂ ਛੱਡਣਾ ਚਾਹੁੰਦਾ, ਤੇ ਅਗਰ ਕਿਸੇ ਸਟੂਡੈਂਟ ਨੇ CBSE ਜਾਂ ICSE ਬੋਰਡ ਤੋਂ ਆਪਣੀ +2 ਸਟੱਡੀ ਕੀਤੀ ਹੋਈ ਆ
75% ਮਾਰਕਸ ਅਗਰ ਉਹਦੇ ਇੰਗਲਿਸ਼ ਦੇ ਵਿੱਚ ਹੈਗੇ ਨੇ ਤਾਂ ਉਹ ਅਨਕੰਡੀਸ਼ਨਲ ਆਫਰ ਲੈਟਰ ਅਪਲਾਈ ਕਰ ਸਕਦਾ ਅਕੈਡੀਆ ਯੂਨੀਵਰਸਿਟੀ ਤੋਂ, ਜੋ ਕਿ ਇਹਨਾਂ ਦਾ ਬਹੁਤ ਵਧੀਆ USP ਆ। ਤੇ ਮੈਮ ਸਟੂਡੈਂਟ ਐਟ ਅ ਟਾਈਮ ਆਫ ਵੀਜ਼ਾ ਫਾਈਲਿੰਗ ਆਪਣਾ ਆਇਲਸ ਦੇਵੇ, ਲੇਕਿਨ ਆਪਣੀ ਸੀਟ ਰਿਜ਼ਰਵ ਕਰਨ ਦੇ ਲਈ ਉਹਨੂੰ ਇੱਕ ਅਨਕੰਡੀਸ਼ਨਲ ਆਫਰ ਲੈਟਰ ਯੂਨੀਵਰਸਿਟੀ ਬਹੁਤ ਜਲਦੀ ਰਿਲੀਜ਼ ਕਰਕੇ ਦਿੰਦੀ ਆ। ਟੈਟ ਪੀਰੀਅਡ ਜਿਹੜਾ ਦਾ ਆਫਰ ਲੈਟਰ ਦਾ ਦੇਖਿਆ ਜਾਏ ਤਾਂ ਮੈਮ ਕੈਨੇਡਾ ਦੇ ਵਿੱਚ ਤੁਸੀਂ ਸੁਣਿਆ ਹੋਣਾ ਕਿ ਆਫਰ ਲੈਟਰ ਬਹੁਤ ਟਾਈਮ ਲੈਂਦਾ, ਹਰ ਇੰਸਟੀਟਿਊਸ਼ਨ ਬਹੁਤ ਟਾਈਮ ਲੈਂਦਾ, ਲੇਕਿਨ ਉਹਦਾ ਟੈਟ ਪੀਰੀਅਡ ਜੋ ਹੈ ਬਹੁਤ ਵਧੀਆ ਆ। ਸਾਨੂੰ ਇੱਕ ਹਫਤੇ ਦੇ ਅੰਦਰ ਅੰਦਰ ਬਿਜ਼ਨਸ ਡੇਜ਼ ਦੀ ਅਗਰ ਮੈਂ ਗੱਲ ਕਰਾਂ ਸਾਨੂੰ ਆਫਰ ਲੈਟਰ ਮਿਲਦੀ ਆ। ਤੇ ਸਟੂਡੈਂਟਸ ਦੇ ਕੋਲ ਵਧੀਆ ਓਪਰਚੁਨਿਟੀ ਹੈ ਨੋਵਾ ਸਕੋਸ਼ੀਆ, ਜੋ ਕਿ ਮੈਮ ਪਹਿਲਾਂ ਸਟੂਡੈਂਟਸ ਨਹੀਂ ਜਾਣਾ ਚਾਹੁੰਦੇ ਸੀ, ਲੇਕਿਨ ਅੱਜ ਦੀ ਡੇਟ ਦੇ ਵਿੱਚ ਜੋ ਫੀਡਬੈਕ ਆ ਰਿਹਾ ਸਟੂਡੈਂਟ ਡੈਫੀਨੇਟਲੀ ਕੈਪਚਰ ਕਰਨਾ ਚਾਹੁੰਦਾ ਹੈ ਨੋਵਾ ਸਕੋਸ਼ੀਆ ਦੇ ਇੰਸਟੀਟਿਊਸ਼ਨਸ ਨੂੰ। ਜੀ, ਸੋ ਉਸਗਨ ਆਫਟਰ grade 12th how to get an admission in this university? What students need to do is first decide for the country and for the university and the program. After deciding for the program, they can just visit our admission website and get more information, what classes they need to take at grade 12. And after they successfully, complete, they can just contact our education partners in India, and they will help with the admission steps. What we require is English test results and grade 12 predicted grades to send to our admission team for processing. So English test, you are talking about the IELTS score? Yes. If a student doesn't study fully in English on their high school, what they have to do is either take IELTS, TOEFL or Duolingo test. Okay. From IELTS we require 6.5, from TOEFL we are requesting 90 points, or from Duolingo 115 points. So what about PT? Because lots of students done PT as well. So are you accepting or not? ਕਿਉਂਕਿ ਸਿਮਰਨ ਤੁਹਾਡੇ ਕੋਲੇ ਵੀ ਜ਼ਰੂਰ ਆ, ਕਿਉਂਕਿ ਕੈਨੇਡਾ ਹੁਣ ਸੁਣਨ ਨੂੰ ਆ ਰਿਹਾ ਕਿ PTE ਨੂੰ ਐਕਸੈਪਟ ਨਹੀਂ ਕਰੇਗਾ। ਬਟ ਮੈਮ ਇਹਦੀ ਕੋਈ ਆਫੀਸ਼ੀਅਲ ਅਨਾਉਂਸਮੈਂਟ ਨਹੀਂ ਹੈ। PT ਦੇ ਨਾਲ ਐਪਲੀਕੇਸ਼ਨਸ ਐਕਸੈਪਟ ਹੋ ਰਹੀਆਂ ਨੇ ਤੇ ਅਕੈਡੀਆ ਯੂਨੀਵਰਸਿਟੀ ਇਜ਼ ਆਲਸੋ ਐਕਸੈਪਟਿੰਗ ਦ PT ਸਕੋਰ। 61 ਸਕੋਰ ਰਿਕੁਆਇਰਡ ਹੈਗਾ ਮੈਮ, ਨਾਟ ਲੈਸ ਦੈਨ 60। ਤੇ PT, TOEFL ਤੇ ਜਿਵੇਂ ਸਰ ਨੇ ਦੱਸਿਆ IELTS, ਡਿਊਲਿੰਗੋ ਨਾਲ ਮੈਮ ਸਟੂਡੈਂਟ ਆਫਰ ਲੈਟਰ ਜ਼ਰੂਰ ਲੈ ਸਕਦਾ, ਬਟ ਐਟ ਦ ਟਾਈਮ ਆਫ ਵੀਜ਼ਾ ਫਾਈਲਿੰਗ ਸਟੂਡੈਂਟ ਹੈਵ ਟੂ ਪ੍ਰੋਡਿਊਸ IELTS ਕਰਨਾ ਹੀ ਪਏਗਾ। ਯੈਸ, IELTS ਤੇ PT। ਜੀ ਚਲੋ ਇਹ ਆਫੀਸ਼ੀਅਲ ਅਨਾਉਂਸਮੈਂਟ ਨਹੀਂ ਹੈ, ਇੱਕ ਤਰ੍ਹਾਂ ਦੀ ਹਾਲੇ ਚਲੋ ਖਬਰ ਹੈਗੀ ਆ। ਆਮ ਸ਼ੋਰ ਫਿਰ ਜਦੋਂ ਤੱਕ ਉਹ ਆਫੀਸ਼ੀਅਲ ਨਾ ਹੋਵੇ ਸਟੂਡੈਂਟਸ ਨੂੰ ਅਪਲਾਈ ਕਰ ਲੈਣਾ ਚਾਹੀਦਾ। ਮੈਮ ਅਪਲਾਈ ਕਰਨਾ ਚਾਹੀਦਾ ਮੈਮ, ਜਦ ਤੱਕ ਸਾਨੂੰ ਇੰਸਟੀਟਿਊਸ਼ਨ ਇਹ ਗਾਈਡਲਾਈਨ ਨਹੀਂ ਦਿੰਦਾ ਕਿ ਅਸੀਂ ਐਕਸੈਪਟ ਨਹੀਂ ਕਰ ਰਹੇ, ਬਿਕੋਜ਼ ਮੈਮ ਐਸ ਪਰ IRCC ਆਪਾਂ SGS ਤੇ ਨਾਨ SGS ਦੋਨੋਂ ਕੈਟਾਗਰੀ ਦੇ ਵਿੱਚ ਵੀਜ਼ਾ ਫਾਈਲ ਕਰ ਸਕਦੇ ਆ। ਤੇ ਅਗਰ ਸਟੂਡੈਂਟ IELTS ਜਿਹਨੇ ਕੀਤੀ ਹੋਈ ਹੈ ਅਗਰ ਉਹ ਅਪਲਾਈ ਕਰੇਗਾ ਤਾਂ ਉਹ SGS ਐਪਲੀਕੇਸ਼ਨ ਫਾਲ ਅੰਡਰ ਹੋਏਗਾ। ਤੇ ਅਗਰ ਕਿਸੇ ਸਟੂਡੈਂਟ को PT है या डुलिंगो TOEFL है ਤੇ ਉਹ ਸਟੂਡੈਂਟ ਨਾਨ SGS ਐਪਲੀਕੇਸ਼ਨ ਆਪਣੀ ਫਾਈਲ ਕਰ ਸਕਦਾ ਹਾਈ ਕਮਿਸ਼ਨ ਦੇ ਵਿੱਚ। ਤੇ ਜਦੋਂ ਤੱਕ ਮੈਮ ਕੋਈ ਗਾਈਡਲਾਈਨ ਨਹੀਂ ਆਏਗੀ ਸਾਡੇ ਕੋਲ ਇੰਸਟੀਟਿਊਸ਼ਨ ਵੱਲੋਂ, ਦੈਨ ਸਟੂਡੈਂਟਸ ਮੈਮ ਮੋਸਟ ਵੈਲਕਮ ਨੇ ਅਪਲਾਈ ਕਰਨ ਦੇ ਲਈ। ਜੀ, ਸੋ ਸਿਮਰਨ ਇੱਥੇ ਤਾਂ ਚਲੋ ਯੂਨੀਵਰਸਿਟੀ ਦੇ ਜਿੱਦਾਂ ਅੱਜ ਗੱਲਬਾਤ ਹੋ ਰਹੀ ਹੈ, ਬਟ ਮੋਸਟ ਆਫ ਦਾ ਸਟੂਡੈਂਟਸ ਦੇ ਆਰ ਇੰਟਰਸਟਿਡ ਇਨ ਕਾਲਜਸ ਕਿ ਸਾਨੂੰ ਉੱਥੇ ਐਡਮਿਸ਼ਨ ਮਿਲ ਜਾਏ ਜੀ, ਕਿਉਂਕਿ ਬਜਟ ਵੀ ਘੱਟ ਹੈ ਤੇ ਮੇਰੇ ਖਿਆਲ 'ਚ ਥੋੜਾ ਜਿਹਾ ਈਜ਼ੀ ਤਰੀਕੇ ਨਾਲ ਤੁਹਾਨੂੰ ਐਡਮਿਸ਼ਨ ਮਿਲ ਜਾਂਦੀ ਹੈ। ਜੀ ਮੈਮ ਦੇਖੋ ਕਾਲਜਸ ਦੀ ਅਗਰ ਆਪਾਂ ਗੱਲ ਕਰੀਏ ਤੇ ਮੈਂ ਜਦੋਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਸੈਪਟੈਂਬਰ ਇਨਟੇਕ ਬਹੁਤ ਮੇਜਰ ਇਨਟੇਕ ਹੁੰਦਾ, ਇੰਟਰਨੈਸ਼ਨਲ ਸਟੂਡੈਂਟਸ ਨੂੰ ਬਹੁਤ ਸਾਰੀ ਸੀਟਸ ਇਸ ਟਾਈਮ ਦੇ ਉੱਤੇ ਮਿਲ ਜਾਂਦੀਆਂ ਨੇ ਤੇ ਸਟੂਡੈਂਟਸ ਕਾਲਜਸ ਦੇ ਵਿੱਚ ਵੀ ਅੱਜ ਦੀ ਡੇਟ 'ਚ ਅਪਲਾਈ ਕਰ ਰਹੇ ਨੇ। ਲੇਕਿਨ ਮੈਮ ਯੂਨੀਵਰਸਿਟੀ 'ਚ ਅਪਲਾਈ ਕਰਨ ਦਾ ਫਾਇਦਾ ਕੀ ਹੈ ਕਿ ਬੱਚੇ ਨੂੰ ਉੱਥੇ ਡਿਗਰੀ ਮਿਲ ਰਹੀ ਹੈ। ਜਿਹੜੇ ਸਟੂਡੈਂਟ ਨੇ ਮੈਮ ਆਪਣਾ ਕਰੀਅਰ ਬਣਾਉਣ ਜਾਣਾ ਹੈ, ਇੰਨੇ ਲੱਖਾਂ ਰੁਪਏ ਖਰਚ ਕੇ ਜਾਣਾ ਹੈ, ਤਾਂ ਮੈਮ ਸਾਡੀ ਰਿਕਮੈਂਡੇਸ਼ਨ ਰਹਿੰਦੀ ਹੈ ਕਿ ਇੱਦਾਂ ਦੇ ਸਟੂਡੈਂਟਸ ਨੂੰ ਅਸੀਂ ਡਿਗਰੀ ਸੈਲ ਕਰੀਏ, ਉਹ ਵੀ ਵਧੀਆ ਯੂਨੀਵਰਸਿਟੀਜ਼ ਜਿਵੇਂ ਕਿ ਸਾਡੇ ਕੋਲ ਅਕੈਡੀਆ ਯੂਨੀਵਰਸਿਟੀ ਦਾ ਇੱਕ ਵਧੀਆ ਆਪਸ਼ਨ ਹੈਗਾ। Ji, so Ozgan, after completion of a degree, what is the status of a student? So after they complete their degree, they can apply for 3 years postgraduate work permit where they can stay in Canada. Is this necessary? Like they have to? They have to stay in Canada and work, and they can choose either they work in their field or different fields. But the advantage of getting a work offer in Nova Scotia, that way they can apply for a provincial nominee program where they can get 600 extra points. And after working 1 year with that, they can apply for permanent residency, which will lead to immigration to Canada. So there is not any direct route for permanent residency after degree programs? Sadly, no. Okay, in university, right? Yeah. So ਫਿਲਹਾਲ ਜੀ ਇੱਥੇ ਚਾਹੇ ਮੈਂ ਕਾਲਜਸ ਦੀ ਗੱਲ ਕਰਾਂ ਚਾਹੇ ਯੂਨੀਵਰਸਿਟੀ ਦੀ, ਆਲ ਓਵਰ ਕੈਨੇਡਾ ਕਿਤੇ ਵੀ ਅਪਲਾਈ ਕਰਦੇ ਨੇ ਸਾਡੇ ਸਟੂਡੈਂਟ, ਸੋ ਪਹਿਲਾਂ ਸਟੱਡੀ ਕੰਪਲੀਟ ਕਰਨੀ ਪਏਗੀ, ਉਸ ਤੋਂ ਬਾਅਦ ਤੁਹਾਨੂੰ ਵਰਕ ਪਰਮਿਟ ਜਿਹੜਾ ਉਹਦੇ ਵਾਸਤੇ ਅਪਲਾਈ ਕਰ ਦੇਣਾ। ਅੱਛਾ, ਇਹ ਵੀ ਡਿਪੈਂਡ ਕਰਦਾ ਵੀ ਤੁਹਾਡਾ ਸਕੋਰ ਪਹਿਲੀ ਗੱਲ ਉੱਥੇ ਮਿਲ ਰਿਹਾ ਜਾਂ ਨਹੀਂ ਮਿਲ ਰਿਹਾ, ਪਰਮਾਨੈਂਟ ਰੈਜ਼ੀਡੈਂਸੀ ਜੇ ਹਾਸਲ ਕਰਨੀ। ਬਿਲਕੁਲ ਮੈਮ, ਤੇ ਜੇ ਮੈਮ ਸਟੂਡੈਂਟਸ ਨੂੰ ਇਹ ਵੀ ਅੱਜ ਦੀ ਡੇਟ 'ਚ ਡਾਊਟ ਰਹਿੰਦਾ ਹੈ ਕਿ ਸਾਨੂੰ ਕਿਆ ਜਿਸ ਯੂਨੀਵਰਸਿਟੀ ਜਾਂ ਜਿਸ ਕਾਲਜ ਬਾਰੇ ਦੱਸਿਆ ਜਾ ਰਿਹਾ ਏਜੰਸੀ ਵੱਲੋਂ, ਕਿਆ ਉਸ ਕਾਲਜ ਜਾਂ ਯੂਨੀਵਰਸਿਟੀ ਨੂੰ ਰਾਈਟਸ ਹੈਗੇ ਨੇ PGWP ਦੇ, ਤਾਂ ਮੈਮ ਮੈਂ ਸਟੂਡੈਂਟਸ ਨੂੰ ਇਹ ਨੋਟੀਫਾਈ ਕਰਨਾ ਚਾਹੂੰਗੀ ਕਿ ਤੁਸੀਂ cic.gc.ca ਦੀ ਵੈਬਸਾਈਟ ਤੇ ਜਾਓ, ਵੈਬਸਾਈਟ ਤੇ ਜਾ ਕੇ ਆਪਣੇ ਪ੍ਰੋਵਿੰਸ ਨੂੰ ਸਿਲੈਕਟ ਕਰੋ, ਫਾਈਂਡ ਅ DLI ਨੂੰ ਫਾਈਂਡ ਕਰਕੇ ਜਦੋਂ ਆਪਣੇ ਤੁਸੀਂ
ਸਟੇਟ ਦੇ ਵਿੱਚ ਸਰਚ ਕਰੋਗੇ ਕਿ ਤੁਹਾਨੂੰ ਕਿਹੜਾ ਯੂਨੀਵਰਸਿਟੀ ਜਾਂ ਕਾਲਜ ਸੁਜੈਸਟ ਕੀਤਾ ਗਿਆ ਹੈ, ਤਾਂ ਤੁਸੀਂ ਉੱਥੇ ਦੇਖ ਸਕਦੇ ਹੋ ਕਿ ਕਿਹੜੇ ਪ੍ਰੋਗਰਾਮ ਦੇ ਵਿੱਚ ਤੁਹਾਨੂੰ ਵਰਕ ਰਾਈਟਸ ਮਿਲ ਰਹੇ ਨੇ, ਕਿਹੜੇ 'ਚ ਨਹੀਂ ਮਿਲ ਰਹੇ ਨੇ, ਤਾਂ ਕਿ ਤੁਸੀਂ ਇੱਥੋਂ ਦੀ ਹੀ ਕਲੀਅਰੈਂਸ ਲੈ ਕੇ ਜਾਓ ਕਿ ਜਿਹੜਾ ਤੁਸੀਂ ਇੰਸਟੀਟਿਊਸ਼ਨ ਚੂਜ਼ ਕੀਤਾ ਹੈ ਆਫਟਰ ਕੰਪਲੀਸ਼ਨ ਆਫ ਯੋਰ ਸਟੱਡੀਜ਼ ਤੁਹਾਨੂੰ ਉਹ PGWP ਆਫਰ ਕਰ ਵੀ ਰਿਹਾ ਕਿ ਨਹੀਂ ਕਰ ਰਿਹਾ। ਜੀ, ਕਿਉਂਕਿ ਸਿਮਰਨ ਜਿੱਦਾਂ ਹੁਣ ਉਸਗਨ ਨੇ ਵੀ ਕਿਹਾ ਕਿ ਤੁਹਾਡੇ ਥਰੂ ਜਿਹੜਾ ਹੈਗਾ ਸਟੂਡੈਂਟ ਅਪਲਾਈ ਕਰ ਸਕਦਾ ਇਹਨਾਂ ਦੀ ਯੂਨੀਵਰਸਿਟੀ ਦੇ ਵਿੱਚ, ਰਾਈਟ? ਸੋ ਜਦੋਂ ਸਟੂਡੈਂਟ ਤੁਹਾਡੇ ਕੋਲੇ ਵਿਜ਼ਿਟ ਕਰ ਰਿਹਾ, ਡਾਕੂਮੈਂਟਸ ਦੇ ਰਿਹਾ, ਉਸ ਤੋਂ ਬਾਅਦ ਤੁਹਾਡਾ ਜਿਹੜਾ ਨੈਕਸਟ ਪ੍ਰੋਸੈਸ ਹੈਗਾ ਕੰਪਨੀ ਦਾ ਉਹ ਕੀ ਰਹਿੰਦਾ, ਕਿੰਨੇ ਟਾਈਮ ਦੇ ਵਿੱਚ ਆਫਰ ਲੈਟਰ ਤੁਸੀਂ ਪ੍ਰੋਵਾਈਡ ਕਰ ਰਹੇ ਹੋ ਸਟੂਡੈਂਟ ਨੂੰ, ਜਾਂ ਟੋਟਲ ਜਿਹੜਾ ਹੈਗਾ ਉਹਦਾ ਵੀਜ਼ਾ ਤੱਕ ਦਾ ਐਨੀ ਟਾਈਮ ਪੀਰੀਅਡ, ਡੂ ਯੂ ਥਿੰਕ ਸੋ ਕਿ ਹਾਂ ਇਸ ਵਾਰੀ ਜਲਦੀ ਵੀਜ਼ਾ ਦੀ ਉਮੀਦ ਹੈਗੀ ਹੈ? ਮੈਮ ਦੇਖੋ, ਵੀਜ਼ਾ ਦੇ ਲਈ ਤਾਂ ਮੈਮ ਜਦੋਂ ਆਫਟਰ ਫਾਈਲ ਜਦੋਂ ਲੌਂਚ ਹੋ ਜਾਂਦੀ ਹੈ ਉਸ ਟਾਈਮ ਦੇ ਉੱਤੇ ਤਾਂ ਸਾਰੀ ਦੀ ਸਾਰੀ ਡਿਪੈਂਡੈਂਸੀ ਜੋ ਹੈ ਉਹ CIC ਦੇ ਉੱਤੇ ਡਿਪੈਂਡ ਕਰਦੀ ਹੈ। ਬਟ ਐਟ ਦ ਟਾਈਮ ਆਫ ਜਦੋਂ ਸਟੂਡੈਂਟ ਐਪਲੀਕੇਸ਼ਨ ਦੇ ਲਈ ਆਉਂਦਾ ਹੈ, ਰਜਿਸਟ੍ਰੇਸ਼ਨ ਦਿੰਦਾ ਹੈ, ਆਪਣੇ ਡਾਕੂਮੈਂਟਸ ਕੰਪਲੀਟ ਸਾਨੂੰ ਫਾਰਵਰਡ ਕਰਦਾ ਹੈ, ਸਾਡੀ ਐਡਮਿਸ਼ਨ ਟੀਮ ਉਹ ਐਪਲੀਕੇਸ਼ਨ ਨੂੰ ਪ੍ਰੋਸੈਸ ਕਰਦੀ ਹੈ। ਪ੍ਰੋਸੈਸ ਕਰਨ ਤੋਂ ਬਾਅਦ ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਯੂਨੀਵਰਸਿਟੀ ਦਾ ਟੈਟ ਪੀਰੀਅਡ, ਟਰਨ ਅਰਾਊਂਡ ਟਾਈਮ ਜੋ ਆਫਰ ਲੈਟਰ ਦੇਣ ਦਾ ਹੈ ਬਾਕੀ ਇੰਸਟੀਟਿਊਸ਼ਨ ਨਾਲੋਂ ਜਲਦੀ ਹੈ ਕਿ ਆਪਾਂ ਨੂੰ 1 ਹਫ਼ਤੇ ਦੇ ਵਿੱਚ 10 ਦਿਨਾਂ ਦੇ ਵਿੱਚ ਆਫਰ ਲੈਟਰ ਮਿਲ ਜਾਂਦੀ ਹੈ। ਆਫਰ ਲੈਟਰ ਜਿਸ ਤਰ੍ਹਾਂ ਹੀ ਆਏਗਾ ਉਸ ਤਰ੍ਹਾਂ ਸਟੂਡੈਂਟ ਨੂੰ ਆਪਣਾ ਟਿਊਸ਼ਨ ਫੀਸ ਡਿਪੋਜ਼ਿਟ ਦੇਣਾ ਹੈ। ਟਿਊਸ਼ਨ ਫੀਸ ਡਿਪੋਜ਼ਿਟ ਦੇਣ ਤੋਂ ਬਾਅਦ ਜੋ ਤੁਹਾਡਾ ਫਾਈਨਲ ਕਨਫਰਮੇਸ਼ਨ ਆ ਜਾਏਗਾ ਤੁਹਾਡਾ ਕਿ ਤੁਹਾਡੀ ਕਨਫਰਮੇਸ਼ਨ ਹੋ ਚੁੱਕੀ ਹੈ ਯੂਨੀਵਰਸਿਟੀ 'ਚ ਐਡਮਿਸ਼ਨ, ਦੈਨ ਮੈਮ ਸਟੂਡੈਂਟ ਨੂੰ GIC ਪਰਚੇਜ਼ ਕਰਨਾ ਪਏਗਾ। ਜਿੱਦਾਂ ਹੀ GIC ਪਰਚੇਜ਼ ਹੋਏਗਾ ਨਾਲ ਦੀ ਨਾਲ ਮੈਡੀਕਲ ਦੀ ਫਾਰਮੈਲਿਟੀ ਕਰੇ ਤੇ ਆਪਣੇ ਬਾਕੀ ਡਾਕੂਮੈਂਟੇਸ਼ਨ ਜੋ ਵੀ ਐਸ ਪਰ ਦੀ ਚੈੱਕਲਿਸਟ ਮੰਗੇ ਗਏ ਨੇ IRCC ਵੱਲੋਂ ਉਹ ਜਿੱਦਾਂ ਹੀ ਸਾਨੂੰ ਸਬਮਿਟ ਕਰਦਾ ਹੈ, ਅਸੀਂ ਮੈਮ ਐਸ ਸੂਨ ਐਸ ਪੋਸੀਬਲ ਸਟੂਡੈਂਟ ਦੀ ਫਾਈਲ ਲੌਂਚ ਕਰਦੇ ਹਾਂ। ਬਟ ਫਾਈਲ ਲੌਂਚਮੈਂਟ ਤੋਂ ਬਾਅਦ ਮੈਮ ਅੱਜ ਦੀ ਡੇਟ ਦੇ ਵਿੱਚ ਵੀ minimum to minimum 5 to 6 weeks ਦਾ ਪ੍ਰੋਸੈਸਿੰਗ ਪੀਰੀਅਡ ਹਲੇ ਵੀ ਚੱਲ ਰਿਹਾ ਹੈ ਕਿ ਹਾਈ ਕਮਿਸ਼ਨ ਸਾਨੂੰ ਡਿਸੀਜਨ ਦੇਣ 'ਚ ਇੰਨਾ ਟਾਈਮ ਲੈ ਰਹੀ। ਸੋ ਹੁਣ ਜੇ ਅਕੈਡੀਆ ਯੂਨੀਵਰਸਿਟੀ ਦੇ ਵਿੱਚ ਸਟੂਡੈਂਟਸ ਨੇ ਐਡਮਿਸ਼ਨ ਲੈਣੀ ਹੋਵੇ ਤਾਂ ਮਈ ਦੇ ਵਿੱਚ ਪੋਸੀਬਿਲਿਟੀਜ਼ ਹੈਗੀਆਂ ਨੇ ਜਾਂ ਫਿਰ ਸੈਪਟੈਂਬਰ ਦੇ ਵਿੱਚ ਹੀ ਜਾਏਗਾ ਸਟੂਡੈਂਟ? ਮੈਮ ਜੋ ਅਕੈਡੀਆ ਯੂਨੀਵਰਸਿਟੀ ਹੈ ਆਪਣੇ 2 ਜਿਹੜੇ ਨੇ ਇਨਟੇਕਸ ਨੂੰ ਸੈਲ ਕਰ ਰਹੀ ਹੈ, ਦੈਟ ਇਜ਼ ਜਨਵਰੀ ਜੋ ਕਿ ਕੰਪਲੀਟ ਹੋ ਚੁੱਕਿਆ ਤੇ ਹੁਣ ਇਸ ਟਾਈਮ ਦੇ ਵਿੱਚ ਜਿਹੜਾ ਅਪਕਮਿੰਗ ਇਨਟੇਕ ਹੈਗਾ ਉਹ ਸੈਪਟੈਂਬਰ 23 ਹੈ, ਜਿਹਦੇ ਵਿੱਚ ਮੈਮ ਆਲਮੋਸਟ ਐਵਰੀ ਪ੍ਰੋਗਰਾਮ ਦੇ ਵਿੱਚ ਸਟੂਡੈਂਟ ਆਪਣੀ ਐਪਲੀਕੇਸ਼ਨ ਨੂੰ ਪ੍ਰੋਸੈਸ ਕਰਾ ਸਕਦਾ। ਸੋ ਸਾਡੇ ਸਟੂਡੈਂਟਸ ਜੀ 12 ਪਾਸ ਆਊਟ ਘੱਟ ਤੋਂ ਘੱਟ, ਸੋ ਤੁਸੀਂ ਐਡਮਿਸ਼ਨ ਦੇ ਵਾਸਤੇ ਜ਼ਰੂਰ ਪੁੱਛ ਸਕਦੇ ਹੋ, ਦੇਰੀ ਨਹੀਂ ਕਰਨੀ। ਸੋ ਕਈ ਵਾਰੀ ਨਾ ਸਿਮਰਨ ਇੱਥੇ ਦਿੱਕਤ ਕੀ ਆਉਂਦੀ ਸਾਡੇ ਸਟੂਡੈਂਟਸ ਨੂੰ ਕਿ ਹਾਂਜੀ ਗੈਪ ਹੋ ਗਿਆ, ਹੁਣ 2 ਸਾਲ ਹੋ ਗਏ, 3 ਸਾਲ ਹੋ ਗਏ, ਅਪਲਾਈ ਨਹੀਂ ਸੀ ਕੀਤਾ। ਸੋ ਆਈ ਐਮ ਸ਼ੋਰ ਵੀ ਇਦਾਂ ਦੀ ਕੋਈ ਐਸਾ ਦਿੱਕਤ ਨਹੀਂ ਆਏਗੀ। ਮੈਮ ਅਗਰ ਕਿਸੇ ਸਟੂਡੈਂਟ ਦਾ ਗੈਪ ਹੈਗਾ ਜਾਂ ਤਾਂ ਅਸੀਂ ਉਹਨਾਂ ਨੂੰ ਇਹ ਸੁਜੈਸਟ ਕਰਦੇ ਹਾਂ ਕਿ ਗੈਪ ਤੋਂ ਬਾਅਦ ਸਾਨੂੰ ਜਸਟੀਫਿਕੇਸ਼ਨ ਜ਼ਰੂਰ ਪ੍ਰੋਵਾਈਡ ਕਰਨ ਕਿ ਉਹਨਾਂ ਨੇ ਗੈਪ ਪੀਰੀਅਡ ਦੇ ਵਿੱਚ ਕੀ ਕੀਤਾ। ਅਗਰ ਸਾਨੂੰ ਉਹ ਗੈਪ ਐਕਟੀਵਿਟੀ ਜੈਨੂਅਨ ਲੱਗਦੀ ਹੈ, ਯੂਨੀਵਰਸਿਟੀ ਨੂੰ ਜੈਨੂਅਨ ਲੱਗਦੀ ਹੈ, ਤਾਂ ਮੈਮ ਡੈਫੀਨੇਟਲੀ ਸਟੂਡੈਂਟ ਦਾ ਐਪਲੀਕੇਸ਼ਨ ਜੋ ਹੈ ਯੂਨੀਵਰਸਿਟੀ 'ਚ ਪ੍ਰੋਸੈਸ ਹੁੰਦਾ ਹੈ। ਸਾਨੂੰ ਇੱਕ ਸਟੇਟਮੈਂਟ ਆਫ ਪਰਪਸ ਔਰ ਇੱਕ ਪਰਸਨਲ ਡਿਟੇਲ CV ਸਟੂਡੈਂਟ ਬਣਾ ਕੇ ਦੇ ਕਿ ਮੈਂ ਇਸ ਗੈਪ ਪੀਰੀਅਡ ਦੇ ਵਿੱਚ ਇਹ ਪਾਰਟਿਕੂਲਰ ਚੀਜ਼ਾਂ ਕੀਤੀਆਂ ਨੇ, ਤਾਂ ਕਿ ਇੰਟਰਨੈਸ਼ਨਲ ਜਿਹੜੇ ਕੋਆਰਡੀਨੇਟਰਸ ਨੇ ਉਹ ਉਸ ਚੀਜ਼ ਨੂੰ ਅਸੈਸ ਕਰਨ ਤੇ ਸਾਨੂੰ ਉਹਦਾ ਫੀਡਬੈਕ ਦੇਣ। ਸੋ ਸਾਡੇ ਨਾਲ ਨੇ ਜੀ ਮੈਡਮ ਸਿਮਰਨ ਵੈਸਟਰਨ ਓਵਰਸੀਜ਼ ਤੋਂ, ਐਂਡ ਨੰਬਰ ਫਿਲਹਾਲ ਜੀ ਤੁਹਾਡੀ ਸਕਰੀਨ ਦੇ ਉੱਤੇ ਫਲੈਸ਼ ਹੋ ਰਹੇ ਨੇ, ਤੁਸੀਂ ਸਾਨੂੰ ਸਾਡੇ ਸੋਸ਼ਲ ਮੀਡੀਆ ਪੇਜਸ ਦੇ ਉੱਪਰ ਵੀ ਜੁਆਇਨ ਕਰ ਸਕਦੇ ਹੋ, ਦੇਖ ਸਕਦੇ ਹੋ। ਸੋ ਕੋਈ ਵੀ ਸਵਾਲ ਹੁੰਦਾ ਹੈ, ਕੋਈ ਵੀ ਡਾਊਟ ਹੁੰਦਾ ਮਨ ਦੇ ਵਿੱਚ, ਉਹਨੂੰ ਜ਼ਰੂਰ ਡਿਸਕਸ ਕਰਾਇਆ ਕਰੋ। ਸੋ ਬਹੁਤ ਸਾਡੇ ਇਹਨਾਂ ਜਿਹੜੇ ਸਟੂਡੈਂਟਸ ਸੀ ਜਿਨ੍ਹਾਂ ਦੀਆਂ ਰਿਜੈਕਸ਼ਨਸ ਆਈਆਂ, ਰਿਫਿਊਜ਼ਲ ਆਈਆਂ ਨੇ, ਨਏ ਵੀਜ਼ਾ ਜਿਨ੍ਹਾਂ ਨੂੰ ਹਾਸਲ ਹੋਏ, ਆਈ ਐਮ ਸ਼ੋਰ ਕਿ ਤੁਹਾਨੂੰ ਵੀ ਜ਼ਰੂਰ ਐਡਵਾਈਸ ਕਰਨਗੇ ਜੀ ਵੈਸਟਰਨ ਓਵਰਸੀਜ਼ ਕਿ ਤੁਸੀਂ ਹੁਣ ਦੁਬਾਰਾ ਆਪਣਾ ਵੀਜ਼ਾ ਕਿਸ ਤਰ੍ਹਾਂ ਅਪਲਾਈ ਕਰਨਾ ਹੈ, ਕਿੱਥੇ ਮਿਸਟੇਕਸ ਹੋਈਆਂ ਨੇ। ਸੋ ਹੁਣ ਦੁਬਾਰਾ ਰੀਅਪਲਾਈ ਜਦੋਂ ਕਰਨਾ ਹੁੰਦਾ, ਕਿਉਂਕਿ ਪਹਿਲਾਂ ਕੀ ਗਲਤੀਆਂ ਹੋਈਆਂ ਨੇ, ਦੁਬਾਰਾ ਉਹਨੂੰ ਕਿਸ ਚੀਜ਼ ਤਰ੍ਹਾਂ ਅਸੀਂ ਕੰਸੀਡਰ ਕਰਨਾ ਹੈ? ਮੈਮ ਇਟ ਡਿਪੈਂਡਸ ਕਿ ਜਦੋਂ ਸਟੂਡੈਂਟ ਦੀ ਰਿਫਿਊਜ਼ਲ ਆਉਂਦੀ ਹੈ ਤਾਂ ਰਿਫਿਊਜ਼ਲ ਦਾ ਪਾਰਟਿਕੂਲਰ ਰੀਜ਼ਨ ਕੀ ਹੈ ਰਿਫਿਊਜ਼ਲ ਲੈਟਰ ਦੇ ਵਿੱਚ। ਅਗਰ ਮੈਮ ਸਟੂਡੈਂਟ ਇੱਕ ਹੀ ਇੰਸਟੀਟਿਊਸ਼ਨ ਨੂੰ ਲੈ ਕੇ ਬਾਰ-ਬਾਰ ਰਿਫਿਊਜ਼ਲ ਲੈ ਰਿਹਾ ਹੈ ਤਾਂ ਮੈਂ ਸੁਜੈਸਟ ਕਰਨਾ ਚਾਹੂੰਗੀ ਕਿ ਸਟੂਡੈਂਟ ਨੂੰ GCMS ਨੋਟਸ ਅਪਲਾਈ ਕਰਨੇ ਚਾਹੀਦੇ ਨੇ, ਜਿਹਦੇ ਵਿੱਚ ਉਹਨੂੰ ਪ੍ਰੋਪਰਲੀ ਕਲੈਰੀਫਿਕੇਸ਼ਨ ਮਿਲਦੀ ਹੈ ਹਾਈ ਕਮਿਸ਼ਨ ਵੱਲੋਂ ਕਿ ਕਿਸ ਪਾਰਟਿਕੂਲਰ ਰੀਜ਼ਨ ਦੀ ਵਜ੍ਹਾ ਨਾਲ ਉਹਦੀ ਐਪਲੀਕੇਸ਼ਨ ਰਿਜੈਕਟ ਕੀਤੀ ਗਈ ਹੈ। ਤੇ ਮੈਮ ਜਦੋਂ ਵੀ ਉਹਨੇ ਰੀਅਪਲਾਈ ਕਰਨਾ ਆ ਤੇ ਆਪਣੀ ਸਟੇਟਮੈਂਟ ਆਫ ਪਰਪਸ ਦੇ ਵਿੱਚ ਆਪਣੇ ਜਿਹੜੇ ਉਹਦੇ ਕੰਸਰਨਸ ਰੇਜ਼ ਕੀਤੇ ਗਏ ਨੇ ਹਾਈ ਕਮਿਸ਼ਨ ਵੱਲੋਂ ਉਹਦੀ ਜਸਟੀਫਿਕੇਸ਼ਨ ਜ਼ਰੂਰ ਦੇਵੇ ਕਿ ਮੈਨੂੰ ਅਗਰ ਹਾਈ ਕਮਿਸ਼ਨ ਨੇ ਪਾਰਟਿਕੂਲਰ ਕੰਸਰਨਸ ਵਾਸਤੇ ਰੇਜ਼ ਕੀਤਾ ਹੈ ਤਾਂ ਮੇਰੀ ਜਸਟੀਫਿਕੇਸ਼ਨ ਇਹ ਹੈ ਇਸ ਪਾਰਟਿਕੂਲਰ ਇੰਸਟੀਟਿਊਸ਼ਨ ਜਾਂ ਪਾਰਟਿਕੂਲਰ ਕੋਰਸ ਦੇ ਵਿੱਚ ਜਾਣ ਦੀ। ਤੇ ਮੈਮ ਸਟੇਟਮੈਂਟ ਆਫ ਪਰਪਸ ਅੱਜ ਦੀ ਡੇਟ ਦੇ ਵਿੱਚ ਬਹੁਤ ਜ਼ਿਆਦਾ ਮੈਟਰ ਕਰਦੀ ਹੈ। ਜੋ ਵੀ ਸਟੂਡੈਂਟ ਅਪਲਾਈ ਕਰ ਰਹੇ ਨੇ ਐਟਲੀਸਟ ਉਹ ਆਪਣੇ ਕੋਰਸ ਨੂੰ ਜ਼ਰੂਰ ਸਟੱਡੀ ਕਰਨ ਕਿ ਉਹਦੀ ਫਿਊਚਰ ਆਊਟਕਮਸ ਕੀ ਹੈ, ਜਿੱਦਾਂ ਉੱਥੇ ਗ੍ਰੈਜੂਏਟ ਇੰਪਲੋਇਮੈਂਟ ਓਪਰਚੁਨਿਟੀਜ਼ ਕੀ ਹੈ, ਗਲੋਬਲੀ ਕੀ ਹੈ ਕਿ ਮੈਨੂੰ ਸਟੱਡੀ ਨੂੰ ਕੰਪਲੀਟ ਕਰਨ ਤੋਂ ਬਾਅਦ ਮਿਲੇਗਾ। ਬਿਲਕੁਲ, ਮੈਂ ਉਹੀ ਮੇਰੇ ਨਾ ਹੁਣੇ ਚੱਲ ਰਿਹਾ ਸੀਗਾ, ਮੈਂ ਕਿਹਾ ਚਲੋ ਮੈਂ ਉਸਗਨ ਤੋਂ ਇਹ ਸਵਾਲ ਦਾ ਜਵਾਬ ਲਵਾਂਗੀ। ਬਹੁਤ ਸਾਰੇ ਸਾਡੇ ਸਟੂਡੈਂਟਸ ਅਪਲਾਈ ਕਰਦੇ ਨੇ, ਚਲੋ ਕਿਤੇ ਨਾ ਕਿਤੇ ਕਿ ਹਾਂਜੀ ਮੈਂ ਅਗਰ ਵੈਨਕੂਵਰ ਚਲਾ ਗਿਆ, ਟੋਰਾਂਟੋ ਬਹੁਤ ਸਾਡੇ ਰਿਲੇਟਿਵਸ ਹੈਗੇ ਨੇ, ਦੋਸਤ ਮਿੱਤਰ ਹੈਗੇ ਨੇ ਜਿੱਥੇ ਸੇਮ ਅਸੀਂ ਜਗ੍ਹਾ ਤੇ ਐਡਮਿਸ਼ਨ ਲੈਂਦੇ ਆ, opportunities ਵੀ ਤੁਹਾਨੂੰ ਮਿਲ ਜਾਂਦੀਆਂ ਨੇ ਕਿਉਂਕਿ ਤੁਹਾਨੂੰ ਹੈਲਪ ਕਰ ਦਿੰਦੇ ਨੇ, ਰਾਈਟ? ਸੋ ਉਸਗਨ ਇੰਟਰਨੈਸ਼ਨਲ ਸਟੂਡੈਂਟਸ ਲਾਈਫ ਇਨ your area, like is or she is struggling or not for work or to PR?
One of the things what makes us unique is there's a lot of job opportunities on and off campus at Acadia University in Wolfville. And students can work in the service industry at the cafes and restaurants where there's a lot of demand right now in Canada, all over Canada. So there's not very struggling point. And I don't know, probably recently Canadian government changed the rule and increased the work hours from 20 hours to 40 hours per week, which allows international students to work and then contribute to Canadian economy. And in Wolfville there's a lot of jobs where students can work on the campus as a teacher assistant, research assistant, or RA, where they can work in the residence as a residence assistant. So even in our IT department, for example, our computer science students are helping us with our computer problems. Right. So there is a lot of jobs on and off campus. I'm sure ਵੀ ਜਦੋਂ ਜਿੱਥੇ ਪਬਲਿਕ ਹੋਵੇ ਰਾਈਟ ਜਨਰੇਸ਼ਨ ਹੈਗੀ ਆਮ ਸ਼ੋਰ ਕਿ ਉੱਥੇ ਫਿਰ ਕੰਮ ਦੀ ਕਮੀ ਨਹੀਂ ਆਣੀ ਚਾਹੀਦੀ ਸੋ ਫਿਲਹਾਲ ਜੀ ਤੁਹਾਨੂੰ ਇੱਥੇ ਵੀ ਕੰਮ ਦੀ ਕੋਈ ਵੀ ਜੌਬ ਨੂੰ ਲੈ ਕੇ ਕੋਈ ਵੀ ਇਦਾਂ ਐਸਾ ਦਿੱਕਤ ਨਹੀਂ ਆਏਗੀ ਜਿੱਦਾਂ ਹੁਣੇ ਉਸਗਰ ਨੇ ਦੱਸਿਆ ਡਿਪੈਂਡਸ ਕਿ ਤੁਸੀਂ ਕਿਹੜੇ ਪ੍ਰੋਗਰਾਮ ਦੇ ਵਿੱਚ ਆਪਣੀ ਪੜ੍ਹਾਈ ਕਰ ਰਹੇ ਹੋ ਜੀ ਤੁਹਾਨੂੰ ਉਹਦੇ ਨਾਲ ਰਿਲੇਟਡ ਜਿਹੜਾ ਵਰਕ ਹੈਗਾ ਉਹ ਜ਼ਰੂਰ ਮਿਲ ਜਾਂਦਾ ਹੈਗਾ ਸੋ ਉਸਗਰ ਐਨੀ ਕਾਈਂਡ ਆਫ ਸਕਾਲਰਸ਼ਿਪ universities providing to our students or not? Actually, we offer a lot of scholarships. We have two types of scholarships for international students. The one that's higher amount, which is up to 60,000 Canadian dollar, where students need to just submit their letter of intent and explain us about extracurriculum activities, volunteering job, the experiences that they have done, or even sports that they are professionalized in. Who can grab this opportunity? Students who has the successful students that they need to apply though before March 1st. Okay. So after they create their application with our agency partner, they just need to go to our student portal and submit those documents with as well as their references. And then we will announce our big scholarships on March 1st. Okay. And second scholarship is given any intake. They just need to again create their application and send their transcript to our admission team. And in 5 to 10 business days, we will announce on their letter of acceptance, they will see the amount of scholarship that they qualify. That's given 80% and above GPA. And if they are staying in our student residence, they can qualify for residence scholarship. And on their first year, to make their life easier, we give them entrance scholarship. ਬਿਲਕੁਲ ਜੀ ਗੱਲ ਡਿਪੈਂਡ ਕਰਦਾ ਹੈ ਨਾ ਵੀ ਅਸੀਂ ਕਿੰਨੇ ਕਿ ਜ਼ਿਆਦਾ ਇੰਟੈਲੀਜੈਂਟ ਹੈ ਜਿੰਨਾ ਬੱਚਾ ਹੁਸ਼ਿਆਰ ਹੁੰਦਾ ਨਾ ਉਹਨੂੰ ਓਨੀਆਂ ਜ਼ਿਆਦਾ ਓਪਰਚੁਨਿਟੀਜ਼ ਮਿਲ ਜਾਂਦੀਆਂ ਨੇ ਸੋ ਕਹਿਣ ਦਾ ਮਤਲਬ ਇਹ ਹੈ ਸੋ ਉਸਕਨ ਜਾਣ ਤੋਂ ਪਹਿਲਾਂ ਐਨੀ ਐਡਵਾਈਸ ਔਰ ਐਨੀ ਟਿਪ ਵੁੱਡ ਯੂ ਲਾਈਕ ਟੂ ਗਿਵ ਟੂ ਆਲ ਸਟੂਡੈਂਟਸ ਹੂ ਆਰ ਵਾਚਿੰਗ ਯੂ ਦਿਸ ਟਾਈਮ Any advice that I recommend them to be brave and try to take their chances and move to Canada. I was an international student once 10 years ago and I took this chance and I moved and I'm so happy. Right now I have my Canadian passport and I sponsored my family to move and live in Canada with me. So just take the first step and be brave. ਜੀ ਸੋ ਇਸ ਸਾਰਿਆਂ ਦੇ ਵਾਸਤੇ ਐਡਵਾਈਸ ਬਹੁਤ ਵਧੀਆ ਲੱਗਿਆ ਸੋ ਅੱਜ ਔਸਗਨ ਦੇ ਨਾਲ ਵੀ ਗੱਲਬਾਤ ਕਰਕੇ ਆਈ ਐਮ ਸ਼ੋਰ ਕਿ ਤੁਸੀਂ ਵੀ ਇਹਨਾਂ ਦੀ ਐਡਵਾਈਸ ਨੂੰ ਵਧੀਆ ਤਰੀਕੇ ਨਾਲ ਜਿਹੜਾ ਹੈਗਾ ਆਪਣੀ ਲਾਈਫ ਦੇ ਵਿੱਚ ਇੰਪਲੀਮੈਂਟ ਕਰੋ ਸੋ ਤੁਸੀਂ ਸਾਰੇ ਕਾਮਯਾਬ ਹੁੰਦੇ ਹੋ ਜੀ ਬਸ਼ਰਤੇ ਜੋ ਉੱਥੇ ਪਹੁੰਚੇ ਨੇ ਜੀ ਉਹਨਾਂ ਦੇ ਰੂਲਸ ਐਂਡ ਰੈਗੂਲੇਸ਼ਨ ਨੂੰ ਫੋਲੋ ਕਰੋ ਸੋ ਸਿਮਰਨ ਬਹੁਤ ਬਹੁਤ ਸ਼ੁਕਰੀਆ ਧੰਨਵਾਦ ਇੱਥੇ ਆਉਣ ਦੇ ਵਾਸਤੇ ਜੀ ਐਂਡ ਥੈਂਕ ਯੂ ਸੋ ਮਚ ਔਸਗਨ ਫॉर ਬੀਇੰਗ ਵਿਦ ਅਸ Thank you very much for accepting. ਸੋ ਇਸੇ ਦੇ ਨਾਲ ਜੀ ਹੁੰਦੇ ਹੋ ਇਜਾਜ਼ਤ ਦੇਸ਼ ਪਰਦੇਸ ਲਾਈਵ ਪ੍ਰੋਗਰਾਮ ਇਸੇ ਤਰ੍ਹਾਂ ਵੇਖਦੇ ਰਿਹਾ ਕਰੋ ਜੀ ਕਾਲ ਕਰ ਸਕਦੇ ਹੋ ਨੰਬਰ ਹਾਲੇ ਵੀ ਤੁਹਾਡੀ ਸਕਰੀਨ ਦੇ ਉੱਤੇ ਫਲੈਸ਼ ਹੋ ਰਹੇ ਨੇ ਸੋ ਜਿਨ੍ਹਾਂ ਨੇ ਵੀ ਅਪਲਾਈ ਕਰਨਾ ਹੈ ਜਾਂ ਤੁਸੀਂ ਹੋਰ ਇਨਫੋਰਮੇਸ਼ਨ ਲੈਣੀ ਹੈ ਜੀ ਅਕੈਡੀਆ ਯੂਨੀਵਰਸਿਟੀ ਨੂੰ ਲੈ ਕੇ ਤਾਂ ਤੁਸੀਂ ਵੈਸਟਰਨ ਓਵਰਸੀਜ਼ ਦੇ ਨਾਲ ਕੰਟੈਕਟ ਕਰ ਸਕਦੇ ਹੋ ਧੰਨਵਾਦ